ਫਾਜ਼ਿਲਕਾ ਦੇ ਵਿੱਚ ਡੀਸੀ ਕੰਪਲੈਕਸ ਦੇ ਸਾਹਮਣੇ ਮੋਟਰਸਾਈਕਲ ਰੇੜੀ ਵਾਲਿਆਂ ਦੀ ਮੀਟਿੰਗ ਹੋਈ ਸੰਪੰਨ ਕੀਤਾ ਯੂਨੀਅਨ ਦਾ ਗਠਨ ਕਿਹਾ ਛੋਟਾ ਹਾਥੀ ਟੈਂਪੂ ਵਾਲੇ ਦੇ ਰਹੇ ਹਨ ਧਮਕੀਆਂ ਫਾਜ਼ਿਲਕਾ ਦੇ ਵਿੱਚ ਅੱਜ ਮੋਟਰਸਾਈਕਲ ਰੇੜੀ ਵਾਲਿਆਂ ਵੱਲੋਂ ਡੀਸੀ ਕੰਪਲੈਕਸ ਦੇ ਸਾਹਮਣੇ ਮੀਟਿੰਗ ਕੀਤੀ ਗਈ ਅਤੇ ਇੱਕ ਯੂਨੀਅਨ ਦਾ ਗਠਨ ਵੀ ਕੀਤਾ ਗਿਆ ਜਿਸ ਦਾ ਨਾਮ ਮੋਟਰਸਾਈਕਲ ਰੇੜੀ ਯੂਨੀਅਨ ਰੱਖਿਆ ਗਿਆ ਅਤੇ ਇਹਨਾਂ ਵੱਲੋਂ ਅੱਜ ਛੋਟਾ ਹਾਥੀ ਟੈਂਪੂ ਵਾਲਿਆਂ ਦੇ ਖਿਲਾਫ ਰੋਸ ਵੀ ਜਤਾਇਆ ਗਿਆ ਇਹਨਾਂ ਦਾ ਕਹਿਣਾ ਸੀ ਕਿ ਛੋਟਾ ਹਾਥੀ ਟੈਂਪੂ ਵਾਲੇ ਉਹਨਾਂ ਨੂੰ ਧਮਕੀਆਂ ਦੇ ਰਹੇ ਹਨ ਅਤੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਉਹਨਾਂ ਨੇ ਕਿਹਾ ਕਿ ਉਹ ਆਪਣਾ ਰੋਜ਼ਗਾਰ ਕਮਾ ਕੇ ਖਾਂਦੇ ਹਨ ਅਤੇ ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਹਨ ਆਪਣੀਆਂ ਮੋਟਰਸਾਈਕਲ ਰੇੜੀਆਂ ਦੇ ਜ਼ਰੀਏ ਉਹਨਾਂ ਵੱਲੋਂ ਮਜ਼ਦੂਰੀ ਕੀਤੀ ਜਾ ਰਹੀ ਹੈ ਲੇਕਿਨ ਛੋਟਾ ਹਾਥੀ ਟੈਂਪੂ ਵਾਲੇ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਹਨ ਅਤੇ ਲਗਾਤਾਰ ਧਮਕੀਆਂ ਵੀ ਦੇ ਰਹੇ ਹਨ ਜਿਸ ਨੂੰ ਲੈ ਕੇ ਉਹਨਾਂ ਵੱਲੋਂ ਵੀ ਯੂਨੀਅਨ ਦਾ ਗਠਨ ਕਰ ਲਿਆ ਗਿਆ ਹੈ ਅਤੇ ਉਹ ਜਲਦੀ ਫਾਜ਼ਿਲਕਾ ਦੇ ਡੀਸੀ ਨੂੰ ਮਿਲ ਕੇ ਪੂਰੇ ਮਾਮਲੇ ਦੀ ਜਾਣਕਾਰੀ ਦੇ ਰਹੇ ਹਨ ਮੋਟਰਸਾਈਕਲ ਰੇੜੀ ਵਾਲਿਆਂ ਨੇ ਕਿਹਾ ਕਿ ਉਹ ਮਿਹਨਤ ਮਜ਼ਦੂਰੀ ਕਰਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੇ ਹਨ ਲੇਕਿਨ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਛੋਟਾ ਹਾਥੀ ਵਾਲਿਆਂ ਤੇ ਨੱਥ ਪਾਈ ਜਾਵੇ ਅਤੇ ਉਹਨਾਂ ਨੂੰ ਕੰਮ ਕਰਨ ਦੀ ਇਜਾਜ਼ਤ ਦਿੱਤੀ ਜਾਵੇ ਰਾਜੂ ਜੀ ਕੀ ਕਹਿਣਾ ਚਾਹੁੰਦੇ ਹੋ ਤੁਹਾਡੇ ਸਰ ਜੀ ਯੂਨੀਅਨ ਹੈ ਔਰ ਕੀ ਸਰ ਜੀ ਸਾਡੀ ਯੂਨੀਅਨ ਹੈਗੀ ਰੇੜੀ ਯੂਨੀਅਨ ਮੋਟਰਸਾਈਕਲ ਰੇੜੀ ਯੂਨੀਅਨ ਲੋਡਿੰਗ ਅਸੀਂ ਕੋਈ ਦੋ ਗੱਟੇ ਸੀਮਟ ਦਾ ਜਾਂਦਾ ਹੈ ਜਾਂ ਕੋਈ ਵੀ ਰੁਜ਼ਗਾਰ ਕਰਦੇ ਹਾਂ ਅਸੀਂ ਸੀਮਟ ਲਜਾਉਂਦੇ ਹਾਂ ਜਾਂ ਕੋਈ ਏਸੀ ਛੱਡ ਕੇ ਆਉਂਦਾ ਇਹ ਹਾਥੀਆਂ ਵਾਲੇ ਸਾਨੂੰ ਤੰਗ ਕਰਦੇ ਹੈ ਸਾਡੇ ਕੋਲ ਕੰਮ 100 ਦਾ ਗੇੜਾ ਆ ਗਿਆ ਕੋਈ 50 ਦਾ ਆ ਗਿਆ ਕੋਈ 30 ਦਾ ਆ ਗਿਆ ਕਿਉਂਕਿ ਛੋਟੇ ਹਾਥੀਆਂ ਵਾਲੇ ਕੋਲ 2 ਕੁਇੰਟਲ ਦਾ ਬਜਰੀ ਛੱਡਣੀ ਨਹੀਂ ਜਾਂ ਕੋਈ ਬਜਰੀ ਨਹੀਂ ਛੱਡਣ ਜਾਂਦਾ ਕੋਈ ਸੀਮਟ ਨਹੀਂ ਅਸੀਂ ਇਸ ਕਰਕੇ ਕਹਿੰਦੇ ਹਾਂ ਵੀ ਸਾਡਾ ਹੱਲ ਕੀਤਾ ਜਾਵੇ ਵੀ ਅਸੀਂ ਬਹੁਤ ਜ਼ਿਆਦਾ ਸਾਨੂੰ ਪਰੇਸ਼ਾਨ ਕਰ ਰੱਖਿਆ ਹਾਥੀਆਂ ਵਾਲੇ ਨੇ ਸਾਡੇ ਕੋਲ ਰੁਜ਼ਗਾਰ ਹੋਰ ਕੋਈ ਵੀ ਨਹੀਂ ਹੈਗਾ ਸਾਡੇ ਕੋਲ ਰੁਜ਼ਗਾਰ ਹੈਗਾ ਸਾਡੇ ਕੋਲ ਰੇੜੀਆਂ ਹੈਗੀਆਂ ਆਪਦੀਆਂ ਠੀਕ ਹੈ ਅਸੀਂ ਕੋਈ ਲੋਨ ਲੈ ਕੇ ਬਣਾਈਆਂ ਕੋਈ ਕਿਸ ਕਿਸ਼ਤਾਂ ਦੇ ਬਣਾਈਆਂ ਅਸੀਂ ਰੇੜੀਆਂ ਨਾਲ ਚੱਲਣ ਵਾਲੇ ਹੈਗੇ ਮੁੰਡੇ ਸਾਰੇ ਜਣੇ ਕਿਉਂਕਿ ਸਾਡੇ ਕੋਲ ਹੋਰ ਰੁਜ਼ਗਾਰ ਹੈ ਨਹੀਂ ਅਸੀਂ ਇਹ ਜਿਹੜੀਆਂ ਤੁਸੀਂ ਰੇੜੀਆਂ ਬਣਾਈਆਂ ਹੋਈਆਂ ਇਹ ਮੋਟਰਸਾਈਕਲ ਜਿਹੜੇ ਅੱਗੇ ਲਗਾਏ ਇਹਨਾਂ ਦੇ ਸਾਰਿਆਂ ਦੀ ਕਾਪੀਆਂ ਵਗੈਰਾ ਬਣੀ ਬਿਲਕੁਲ ਜੀ ਇਹਨਾਂ ਕਾਪੀਆਂ ਹੈਗੀਆਂ ਸਾਰਾ ਕੁਝ ਹੈਗਾ ਸਰ ਜੀ ਇਹਨਾਂ ਦੇ ਸਾਡੇ ਕੋਲ ਕਾਗਜ਼ ਵੀ ਹੈਗੇ ਕਾਪੀਆਂ ਵੀ ਹੈਗੀਆਂ ਮੇਨ ਸਾਡੇ ਕੋਲ ਰੁਜ਼ਗਾਰ ਇੰਨਾ ਕੋਈ ਰੇੜੀਆਂ ਸਿਰਫ 200-300 ਰੁਪਏ ਕਮਾ ਕੇ ਜਾਂਦੇ ਆ ਹਾਥੀਆਂ ਵਾਲੇ ਸਾਨੂੰ ਬਹੁਤ ਪਰੇਸ਼ਾਨ ਕਰਦੇ ਆ ਹੋਰ ਸਾਡੇ ਕੋਲ ਰੁਜ਼ਗਾਰ ਹੈ ਨਹੀਂ ਜੇ ਸਾਨੂੰ ਰੁਜ਼ਗਾਰ ਦਿੱਤਾ ਜਾਵੇ ਜਾਂ ਹੋਰ ਕੰਮ ਕੀਤਾ ਜਾਵੇ ਜੀ ਅੱਜ ਕਿਸ ਮੰਗ ਨੂੰ ਲੈ ਕੇ ਤੁਸੀਂ ਡੀਸੀ ਦਫ਼ਤਰ ਦੇ ਬਾਹਰ ਇਕੱਠੇ ਹੋਏ ਹੋ ਅਸੀਂ ਕਹਿੰਦੇ ਸਾਨੂੰ ਹਾਥੀਆਂ ਨਾਲ ਤੰਗ ਨਾ ਕਰਨ ਜੀ ਨਾ ਪੁਲਿਸ ਵਾਲੇ ਤੰਗ ਕਰਨ ਜੀ ਅਸੀਂ ਆਪਦਾ ਕੰਮ ਕਰਨਾ ਚਾਹੁੰਦੇ ਹਾਂ ਜੇ ਸਾਡੇ ਕੋਲ ਕੰਮ ਨਾ ਹੋਇਆ ਤਾਂ ਅਸੀਂ ਚੋਰੀਆਂ ਕਰਾਂਗੇ ਡਾਕੇ ਮਾਰਾਂਗੇ ਸਾਡੇ ਕੋਲ ਹੋਰ ਕੰਮ ਕੁਛ ਵੀ ਨਹੀਂ ਹੈ ਜੀ ਅਸੀਂ ਰੇੜੀਆਂ ਲੱਦਣੀਆਂ ਪ੍ਰਸ਼ਾਸਨ ਤੋਂ ਇਹ ਮੰਗ ਹੈਗਾ ਵੀ ਸਾਡੇ ਕੰਮ ਸਾਡਾ ਨਾ ਕੀਤਾ ਜਾਵੇ ਸਾਡੇ ਰੇੜੀਆਂ ਨਾ ਰੋਕੀਆਂ ਜਾਵਣ ਕਿੰਨੇ ਮੈਂਬਰ ਤੁਸੀਂ ਅੱਜ ਇੱਥੇ ਪਹੁੰਚੇ ਹੋ ਅਸੀਂ ਘੱਟ ਤੋਂ ਘੱਟ ਹੈਗੇ 50-60 ਜਣੇ ਜੀ ਸਾਡੇ ਕੋਲ ਹੈਗੀਆਂ 40-50 ਰੇੜੀਆਂ ਇੱਥੇ ਹੈਗੀਆਂ ਸਾਡੇ ਕੋਲ ਇਸ ਟਾਈਮ ਅਤੇ ਹੋਰ ਕਿੰਨੀਆਂ ਕਰੇੜੀਆਂ ਇੱਥੇ ਫਾਜ਼ਿਲਕਾ ਚੱਲ ਰਹੀਆਂ ਨਹੀਂ ਸਰ ਜੀ 20-30 ਹੋਣੀਆਂ ਜ਼ਿਆਦਾ ਨਹੀਂ ਹੈਗੀਆਂ ਇਸ ਤੋਂ ਜ਼ਿਆਦਾ 40-50-60 ਸਾਡੇ ਕੋਲ ਵੀ ਵੱਧ ਤੋਂ ਵੱਧ 100 ਰੇੜੀ ਹੈ ਸਾਡੇ ਕੋਲ ਇਸ ਟਾਈਮ ਫਾਜ਼ਿਲਕਾ ਮੇਰਾ ਨਾਮ ਵਿੱਕੀ ਹੈ ਜੀ ਵਿੱਕੀ ਕੀ ਕਹੋਗੇ ਸਰ ਜੀ ਇਹੀ ਕਹਾਂਗੇ ਹਾਥੀਆਂ ਵਾਲੇ ਜਾਇਜ਼ ਤੰਗ ਕਰਦੇ ਨੇ ਸਾਡੇ ਬੰਦੇ ਰੋਕਦੇ ਨੇ ਬਸ ਸਾਡੀ ਇਹ ਦਰਖਾਸਤ ਹੈ ਕਿ ਸਾਡੀ ਟਰਾਲੀਆਂ ਚੱਲਣ ਦੇਣ ਬਸ ਹਾਂਜੀ ਜਾਇਜ਼ ਹਾਥੀਆਂ ਵਾਲੇ ਰੋਕਦੇ ਨੇ ਅਤੇ ਸਾਡਾ 50-60 ਦਾ ਗੇੜਾ ਹੁੰਦਾ ਕੋਈ 30-40 ਦਾ ਕਿਸ ਤਰ੍ਹਾਂ ਰੋਕਦੇ ਨੇ ਤੁਹਾਨੂੰ ਇਹ ਸਰ ਜੀ ਕਹਿੰਦੇ ਤੁਹਾਡੀ ਟਰਾਲੀਆਂ ਬੰਦ ਕੀਤੀਆਂ ਜਾਣ ਤੇ ਅਸੀਂ ਕਹਿੰਦੇ ਸਾਡੀ ਟਰਾਲੀ ਚੱਲਣੀ ਚਾਹੀਦੀ ਹੈ ਬਹੁਤ ਤੱਕ ਛੋਟੇ ਹਾਥੀ ਵਾਲਾ ਰੋਕਣ ਵਾਸਤੇ ਜੀ ਹਾਥੀ ਵਾਲਾ ਨਹੀਂ ਆਇਆ ਜੀ ਸਾਡੀ ਟਰਾਲੀ ਨੂੰ ਰਸਤੇ 'ਚ ਇੱਕ ਹਾਥੀ ਵਾਲੇ ਰੋਕਿਆ ਸੀ ਕੱਲ੍ਹ ਆਇਆ ਸੀ ਅਤੇ ਹਾਂ ਕਹਿੰਦੇ ਧਮਕੀਆਂ ਦਿੰਦੇ ਤੁਹਾਡੀ ਟਰਾਲੀਆਂ ਅਸੀਂ ਬੰਦ ਕਰਾਵਾਂਗੇ ਸਾਡੀ ਇਹੀ ਮੰਗ ਹੈ ਵੀ ਟਰਾਲੀਆਂ ਚੱਲਣੀਆਂ ਚਾਹੀਦੀਆਂ ਸਾਡੀਆਂ ਸਾਡੇ ਵੀ ਛੋਟੇ ਛੋਟੇ ਬੱਚੇ ਨੇ ਵੀ 30 ਦਾ ਗੇੜਾ ਲਾਉਣੇ ਆ ਤਾਂ ਬਸ ਸਾਡੇ ਬੱਚੇ ਪਲਦੇ ਨੇ ਬਸ ਹਾਂਜੀ ਕੀ ਨਾਮ ਤੁਹਾਡਾ ਮੇਰਾ ਨਾਮ ਦੀਪਕ ਹੈ ਜੀ ਦੀਪਕ ਜੀ ਕੀ ਕਹੋਗੇ ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਅੱਜ ਮੈਂ ਕਹਿਣਾ ਚਾਹੁੰਦਾ ਵੀ ਆਪਣੀ ਹੈ ਜਿਹੜੀ ਹੈ ਰੇੜੀ ਯੂਨੀਅਨ ਇਹ ਚੱਲਦੀ ਰਹੇ ਕਿਉਂਕਿ ਸਾਡੇ ਕੋਲ ਹੋਰ ਕੋਈ ਰੁਜ਼ਗਾਰ ਤਾਂ ਹੈ ਨਹੀਂ ਅਸੀਂ ਬੱਚੇ ਪਾਲਨੇ ਆ ਅਸੀਂ ਕਿਸੇ ਕੋਲ 100 ਰੁਪਇਆ ਲੈਣਾ ਹੈ ਕਿਸੇ ਕੋਲ 50 ਰੁਪਇਆ ਗੇੜਾ ਲੈਣਾ ਹੈ ਕਿਸੇ ਕੋਲ 30 ਰੁਪਇਆ ਗੇੜਾ ਲੈਣਾ ਹੈ ਕਿਉਂਕਿ ਇਹਨਾਂ ਨੇ ਆਪ ਤਾਂ ਕੰਮ ਕਰਨਾ ਨਹੀਂ ਹੁੰਦਾ ਇਹ ਆਪ ਤਾਂ ਖੜੋ ਜਾਂਦੇ ਇਹ ਕਹਿੰਦੇ ਸਾਡੇ 7 ਲੱਖ ਦੀ ਗੱਡੀ ਹੈ ਜੀ ਕੀ ਕਹਿੰਦੇ 5 ਲੱਖ ਦੀ ਗੱਡੀ ਹੈ ਜੀ ਅਤੇ ਇਹਨਾਂ ਨੇ ਹੱਥ ਨਹੀਂ ਲਾਉਣਾ ਕਿਉਂਕਿ ਅਸੀਂ ਆਪ ਕਰਨਾ ਹੁੰਦਾ ਮਿਹਨਤ ਆਪ ਕਰਨੀ ਅਸੀਂ ਆਪ ਲਾਉਣਾ ਅਸੀਂ ਆਪ ਹੀ ਲਾਉਣਾ ਅਤੇ ਆਪ ਹੀ ਉਤਾਰਨਾ ਭਾਵੇਂ 4 ਕੁਇੰਟਲ ਵਜ਼ਨ ਹੋਵੇ ਭਾਵੇਂ 5 ਕੁਇੰਟਲ ਵਜ਼ਨ ਹੋਵੇ ਇਹਨਾਂ ਨੇ ਹੱਥ ਨਹੀਂ ਲਾਉਣਾ ਅਸੀਂ ਕਹਿੰਦੇ ਹਾਂ ਵੀ ਸਾਡਾ ਯੂਨੀਅਨ ਚੱਲਦੀ ਰਹੇ ਅਤੇ ਸਾਨੂੰ ਰੁਜ਼ਗਾਰ ਮਿਲਿਆ ਰਹੇ ਅਸੀਂ ਹੋਰ ਕੋਈ ਮੰਗ ਨਹੀਂ ਕਰਦੇ ਸਰਕਾਰ ਤੋਂ ਵੀ ਸਾਨੂੰ ਭਾਵੇਂ 50 ਦਾ ਗੇੜਾ ਮਿਲ ਜੇ ਅਸੀਂ ਤਾਂ ਵੀ ਲਾ ਲਾਂਗੇ ਇਹਨਾਂ ਨੇ 50 ਦਾ ਗੇੜਾ ਨਹੀਂ ਲਾਉਣਾ ਇਹਨਾਂ ਨੇ ਜਿਹੜਾ ਲੋਕਲ ਗੇੜਾ ਲਾਉਣਾ ਉਹ ਵੀ 300 ਰੁਪਏ ਤੋਂ ਘੱਟ ਨਹੀਂ ਲਾਉਣਾ ਅਸੀਂ ਕਹਿੰਦੇ ਹਾਂ ਵੀ ਸਾਨੂੰ 50 ਰੁਪਏ ਕਰਕੇ ਸਾਡਾ ਮੰਨ ਲਓ ਬੂੰਦ ਬੂੰਦ ਨਾਲ ਸਾਡਾ ਘੜਾ ਭਰਿਆ ਰਹੇ ਤਾਂ ਬਹੁਤ ਵਧੀਆ ਕਿਉਂਕਿ ਅਸੀਂ ਬੱਚੇ ਪਾਲਨੇ ਹੈ ਸਾਡੇ ਕੋਲ ਹੋਰ ਕੋਈ ਰੁਜ਼ਗਾਰ ਨਹੀਂ ਹੈਗਾ ਵੀ ਅਸੀਂ ਛੋਟਾ ਹਾਥੀ ਲੈ ਲਈਏ ਜਾਂ ਕੋਈ ਟੈਂਪੂ ਲੈ ਲਈਏ ਜਾਂ ਕੁਛ ਵੀ ਲੈ ਲਈਏ ਸਾਡੇ ਕੋਲ ਇੰਨੀ ਗੁੰਜਾਇਸ਼ ਹੈ ਨਹੀਂ ਅਸੀਂ ਕਹਿੰਦੇ ਹਾਂ ਵੀ ਸਾਡਾ ਆਹੀਓ ਕੰਮ ਚੱਲਦਾ ਰਹੇ ਭਾਵੇਂ ਸਾਨੂੰ 100 ਦਾ ਗੇੜਾ ਮਿਲ ਜੇ ਭਾਵੇਂ 50 ਦਾ ਮਿਲ ਜੇ ਬਸ ਮੇਰੇ ਇਹੀਓ ਮੰਗ ਹੈ ਸਰਕਾਰ ਤੋਂ ਉਹਦਾ ਦਾ ਮੈਂਬਰ ਬੋਲਦਾ ਕਿ ਇਹ ਰੇੜੀ ਵਾਲੇ
ये आप दे हक दी मंग मंगते है, सरकार इन्हों आप दा हक देना चाहते लेना चाहते है तो हक भी मंगते है। इन्हें उन्होंने कोई ज़्यादा नहीं चाहते, इन्होंने तो रोटी रोटी चाहिए है। 30 रुपये बनते वो चलाण से चले जाते हैं, 30 रुपये जो बनते वो हाथी वाले रह जाते हैं। बराबर का हक मिलना चाहिए इन्होंने, मेरी इन्नी ख्वाहिश है। बेहकी चीज़ नहीं मंगते जी। हम तुम इन्हों के नाल खड़े हो? बिल्कुल हाँ, असं किसान यूनियन डकोदा के इन्हों के नाल हाँ। जिते सानू आकन गए उत्ते तैयार है, पूरा साथ देवे।